Thank you.
Just get you.
पावन शब्द साहब साहब बड़े सौखे शब्दों में गुरु साहब जी फरमान करते हैं, छाट बुदाणी तात मुड़े इहां वसना रात मुड़े, माया के माते तै उठ चलना, रात रहे तो सन सुपना। जिस तरह के आपां रात को सो जाते हाँ सुपना आता है, सवेरे उठ के वो सुपना आपको अद्धा क याद होता है, तो अद्धा क याद भी नहीं। जो सुपना अलपेटना ऐसे जग तो गुरु साहब जी सुख सुख सौदा आप समझा करते हैं। जो आप अल बैठे जितने भी मन कर जुड़ बैठे हाँ, जो आप अल अपने जीवन वाले विचार करिए, अपने जीवन बारे सोचिए, जितने जितने आप बैठे हाँ, ये अपना इच्छा जितना भी जीवन अपना बीत चुका है, उस जीवन बारे जो आपको किसी ने दसना हो मैं अपने जीवन में किया है, वो जीवन अपना है जितना बीत गया है, जोड़ा रह गया है वो भी इस तरह बीत जाना है, ये सुपने की आई है। इस करके गुरु साहब जी चरणा गाँव का आसरा लेंगे, गुरु साहब जी के सिमरन नाल जुड़िया करो, जो कि अपना मनुखा देही का एक ही महत्व है, एको ही मनोरथ है, दुनिया से आए हाँ इस भगत ठाकुर तो पार होना है, केवल तो केवल सिमरन जो नाम है अपना मेन मनोरथ वही है, सिर्फ एक ही मनोरथ है नाम जपना, तो इस भगत ठाकुर तो पार हो गए 84 लाख के गेट तो बच के गुरु साहब जी के पावन चरणों के उन्होंने नाल एक एक हो जाना, यह मनुखा देही का एक मनोरथ है। आप संसार के विचरते हाँ, संसार के जीवन के अनेक चंगे माड़े कर्म करते हुए भी जो आप गुरु साहब जी के चरणों के उन्होंने जुड़ के उन्होंने सिमरन करिए, तो आप इस 84 लाख के गेट तो बचा जा सकता है। महापुरुष पत्र कराया करते सब एक उदाहरण के तौर पर है, एक 84 दरवाजे वाला बड़ा बड़ा हाल होता है, उस एक आदमी जगह रहता है जिसने दोनों अखों को देखता नहीं होता, उसमें कोई जीव कोई प्राणी मिलता है, वो कहता है 84 दरवाजे में जो सिर्फ एक दरवाजा खुला होता है, बाकी सारे दरवाजे बंद होते हैं, तो उसको कोई कहता है कि तू हाथ ला के चलता जा चलता जा, एक दरवाजा खुला है उस बाहर निकल जाए, उस तरह नहीं करता है, चलता चलता हाथ लाता रहता है, पहला दरवाजा दूसरा दरवाजा जो दरवाजा को तुरंत हौली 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 तुरंत तुरंत जो 84 दरवाजे को आ जाता है, वो अपने शरीर के कोई खास करना चाहता है, जब उसका त्यौहार बिखर जाता है और चार भी उसी तरह रहती है, वो 84 नंबर खुला दरवाजा निकल जाता है, वो फिर वही 84 गेट फंसे रहते हैं, वो हाल है अपना। जो आप गुरु साहब जी ने ये 84वां दरवाजा है जो मनुखा देखिए 84 लाख जुड़ना के सिर्फ एक जुड़ जी वर्गे की मनुख की है, इसनों सोची है परमात्मा मिलने की, और कोई भी जीव परमात्मा मिलने की सोची नहीं रखता। एक बंदा है जो परमात्मा का सिमरन करके उस एक हो सकता है, अपना 84वां दरवाजा गुरु साहब जी ने बख्शित करती है अपने बड़े भागवान जो अपने मनुखा देही दी है, तो इसनों आपको किमें समझना है, गुरबाणी में जुड़िया करो, गुरबाणी को पढ़िया करो, उसके हाथ पढ़िया करो, फिर आपको जीवन जांच मिलती है। जितना कोई सिमरन कर सकती है, असी जितने भी जाते हैं साड़ी एक संगत को बेनती जरूर होती है कि आप जितने भी भाई भाई बैठे हाँ अपने घर एक नियम बना दो कि शाम सौन टाइम जब अपना सौन का टाइम है उसमें पहला 20 मिनट या अद्धा घंटा अपने बच्चों परिवार समेत सारे इकट्ठे होकर बैठ के गुरु का सिमरन करिए, नियम बना
फिर अपने तलाब च भी सब शांति जो निके मोटिया लड़ाइया झगड़े वो दूर हो जाते हैं। तो आप सबको बेनती है कि 15 मिनट 20 मिनट अपना जीवन अपना कि सौखा हो जाएगा। इस दुनिया तो आप जो मेल काम वास्ते आए हाँ वो भी अपना पूरा होगा होगा तो अपने घर के भी खुशियां रहने मेन काम है जो नाम जपना गुरु साहब जी के चरणों का नाम जुड़ना। हम पावन शब्द आप पढ़ते हाँ शाल बिदारी तात मुड़े इहां बसना रात मुड़े माया के माते तय कुछ चलना हरा चले तू सन सपना आओ पावन शब्द जुड़े छाट बिदारी तात मुड़े इहां बसना thank you.
अपने सरदार सुखदेव सिंह जी सिंह के बाद रन लेके अपन सारे एकत्र हुए हैं, अपन सारे के रन लेके अरदास करनी है। गुरु साहब की कृपा कर दी उस मिश्री गुरु गुरु माता संबंध कर दी हो अपने चरण कमला पास सदीप कर दी बस कोशिश करना। जीवन के इंसान को एक नहीं अनेक ही तरह की गलतियां तो लोग हो जाती हैं। अपना सारे ने रल मिल करके अरदास करनी है कि गुरु साहब जी माता सतवत कौर जी जी जीवन के जाने अजाने उन्होंने को गलतियां भुला हुई हो आप जी की कृपा करके उन्होंने भुला नाच गाते हुए उन्होंने भुला बख्शे हुए अपने चरण कमलों का सदीप का भी निवास कोशिश करना। पिछले परिवार का भाणा मनने पर उन्होंने बख्शिश करना सारे परिवार के सिरते वेद भरे हाथ रखते हुए धर्म पर नाम का दिए बातों बख्शिश करनिया आने वाले समय सवाल में बख्शिश करने सब अपने चरण कमलों में जोड़ के रखना। और गुरु साहब के पाठ उपरांत अपन अरदास करती करेंगे सब मेरा के हाथ में वाह।
ਜਿਹਨਾਂ
जाने के बाद के माया की सेवा की माला सेवा होकर सब जाने पर तोड़ता हुए काम का दूसरा उनके की पर दार को माता की सुनाइयों के समूह प्रवाह को माता दीजा देते रहते से का वास्ते मास्टर के पांडे और जोड़ा आज माध्यम हाजिर कर दे महाराज जी पिता हुए का दार को लेकर जुड़ाना विषय के दो सहायों के समूह प्रवाह के सहते मेरा भाषा पर रहत रखना देशा देशा में रखी नाम के समूह में सहायता करनी ਚੜ੍ਹਦੇ ਗਲਤ ਤਾਂ ਮਾਸ਼ਿਕ ਕਰਦੀ ਹੈ ਮਹਾਰਾਜ ਜੀ ਸਮੂਹ ਪਰਿਵਾਰ ਨੂੰ ਦਸਾਂ ਦੇ ਕਿਰਤ ਕਮਾਈ ਸਫਰ ਕਰਦੇ ਗੁਰਦੁਆਰ ਪੰਚ ਰੁਪਏ ਕਿਹੜਾ ਪ੍ਰਸਾਦ ਦੇ ਸਕਦੇ ਹਾਂ ਅੱਜ ਸਵਾਬ ਜੀ ਦੇ ਰੱਬ ਦੇ ਪ੍ਰਵਾਨ ਹੋ ਗਏ ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਦੇ ਨਾਲ ਤੇ ਜੋ ਸ਼ਕਤੀਆਂ ਤੋਂ ਪੈਦਾ ਹੋਈ ਦਾ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜਪੇ ਸਤਿਗੁਰੂ ਹੋਰੀਆਂ ਮੈਂ ਆਪ ਕੁਰਬਾਨੀ ਕੇ ਗੁਰ ਸੇਵਾ ਕਰੋ ਕਿਰਪਾਈ ਨਾਲ ਸੰਗਤ ਨੂੰ ਆਪਣੇ ਦਰੋਂ ਕਰੋ ਦਰਗਾਹੀ ਉਪਨਾਮ ਦੀ ਬਖਸ਼ਿਸ਼ ਕਰੋ ਅਤੇ ਆਪ ਹੀ ਉਪਨਾਮ ਵਿੱਚ ਕਰਨ ਦੀ ਸਦਾ ਸਾਰੀ ਬਖਸ਼ਿਸ਼ ਕਰੋ ਸੋ ਸਾਹਿਬ ਜੀ ਪਵਿੱਤਰ ਭੂਮੀ ਵਿੱਚ ਬੀਬੀ
ਭਾਉ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਸਰੂਪ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰਬਾਣੀ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਬਦ ਦਰਜ ਹੋਇਆ ਹੋਇਆ, ਚਿੰਤਾ ਤਾਂ ਕੀ ਕੀਜੀਏ ਜੇ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਫਿਰ ਨਹੀਂ ਹੋਏ, ਫਿਰ ਤੋਂ ਭਾਵ ਸਥਿਰ ਪੱਕੇ ਤੌਰ ਤੇ ਇੱਥੇ ਕੋਈ ਨਹੀਂ ਰਹਿੰਦਾ, ਜੋ ਕੁਝ ਸੋ ਬਿਲਸ ਹੈ ਕਰੋ ਆਜ ਕੇ ਕਾਰਜ, ਨਾਨਕ ਹਰ ਗੁਣ ਗਾਏ ਸ਼ਾਰ ਸਗਲ ਸੰਜਾਤ ਜਾਤ, ਭਾਵ ਜਿਹਨੇ ਜਨਮ ਲੈ ਲਿਆ ਸੁਰਤ ਸੰਭਲਣ ਤੋਂ ਬਾਅਦ ਉਹ ਦੁਨਿਆਵੀ ਕੰਮਾਂ ਕਾਰਾਂ ਦੇ ਵਿੱਚ ਪੁੱਜਦਾ, ਸਿੱਖ ਧਰਮ ਦੇ ਵਿੱਚ ਇੱਕ ਵਿਲੱਖਣਤਾ ਇਹ ਦੇਖੀ ਜਾਂਦੀ ਆ, ਵਿਦਵਾਨ ਪ੍ਰਚਾਰਕ ਵੀ ਇਹ ਗੱਲ ਜ਼ੋਰ ਦੇ ਕੇ ਕਹਿੰਦੇ ਨੇ ਕਿ ਜਿਹੜਾ ਇਨਸਾਨ ਦੁਨੀਆਦਾਰੀ ਦੇ ਵਿੱਚ ਵਿਚਰਦਾ ਹੋਇਆ ਗੁਰੂ ਗ੍ਰੰਥ ਸਾਹਿਬ ਤੋਂ ਗੁਰੂਆਂ ਦੀ ਬਾਣੀ ਤੋਂ ਗੁਰਮਰਿਆਦਾ ਤੋਂ ਸੇਧ ਲੈ ਕੇ ਚੱਲਦਾ, ਚਾਹੇ ਬਹੁਤਾ ਨਹੀਂ ਉਹ ਚੱਲ ਸਕਦਾ ਹੈਗਾ ਥੋੜ੍ਹਾ ਬਹੁਤ, ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ, ਆਪਦੀ ਜ਼ਮੀਰ ਦੀ ਆਵਾਜ਼ ਨੂੰ ਸੁਣ ਕੇ ਜਿਹੜਾ ਚੱਲਦਾ। ਮੈਂ ਇੱਕ ਵਿਲੱਖਣਤਾ ਦੇਖੀ ਆ ਇਸ ਪਰਿਵਾਰ ਦੇ ਵਿੱਚ, ਇਹ ਬੀਬੀ ਜਿਹਦੀ ਉੱਤਮ ਅਰਦਾਸ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋਏ ਹੋਏ ਹਾਂ, ਇਹ ਕਦੇ ਮੈਂ ਕਿਸੇ ਨਾਲ ਉੱਚਾ ਨੀਵਾਂ ਬੋਲਦੀ ਨਹੀਂ ਸੀ ਦੇਖੀ। ਮੈਨੂੰ ਪ੍ਰਗਟ ਸਿੰਘ ਦਾ ਫੋਨ ਆਇਆ ਪਰਸੋਂ ਸ਼ਾਮ ਨੂੰ, ਕਹਿੰਦਾ ਮੈਂ ਇੱਥੇ ਇਹੋ ਜਿਹਾ ਇੰਤਜ਼ਾਮ ਕੀਤਾ ਹੋਇਆ ਕਿ ਯੂਟਿਊਬ ਦੇ ਰਾਹੀਂ ਤੁਹਾਡਾ ਸਾਰਾ ਪ੍ਰੋਗਰਾਮ ਹਫ਼ਤੇ ਭੇਜੀ ਦਾ ਸੀ, ਕਹਿ ਸਕਦੇ ਰਿਲੇਵ ਹੋ ਗਿਆ। ਕਹਿੰਦਾ ਮੈਂ ਉਵੇਂ ਜਿਵੇਂ ਤੁਸੀਂ ਅਰਦਾਸ ਦੇ ਵਿੱਚ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਦੇ ਵਿੱਚ ਸੱਚੇ ਦਿਲ ਨੂੰ ਅਰਦਾਸ ਕਰਨੀ ਆ, ਮੈਂ ਆਪਦੇ ਬੱਚਿਆਂ ਸਮੇਤ ਪਰਿਵਾਰ ਸਮੇਤ ਇਵੇਂ ਅਰਦਾਸ ਕਰ ਰਿਹਾ ਹੋਊਗਾ। ਕਿੱਡੀ ਉਹਦੀ ਸ਼ਰਧਾ ਆਪਣੀ ਮਾਂ ਦੇ ਵਿੱਚ। ਉਹ ਕਹਿੰਦਾ ਅਸੀਂ ਇਹਦੀ ਬਦੌਲਤ ਪੜ੍ਹੇ ਹਾਂ, ਜਗਮੇਲ ਸਿੰਘ ਦੀ ਬਦੌਲਤ ਤੱਕ ਇੱਥੇ ਪਹੁੰਚੇ ਹਾਂ, ਅੱਜ ਦੋਨੇ ਬੱਚੇ ਉਹਦੇ ਇੰਨੇ ਬ੍ਰਿਲੀਅੰਟ ਨੇ, ਇੰਨੇ ਸ਼ਾਈਨਿੰਗ ਨੇ। ਉਹ ਬੇਟੀ ਆ ਉਹਦੀ ਜਿਹੜੀ ਉਹਦੀ ਇੱਕ ਇਹੋ ਜਿਹੇ ਇਕਨੋਮਿਕਸ ਦੇ ਨਾਲ ਸੰਬੰਧਿਤ ਸਬਜੈਕਟ ਨੇ ਇਹ ਕਮਰਸ ਵਗੈਰਾ, ਉਹਦੇ ਵਿੱਚ ਉਹ ਡਿਗਰੀ ਹੋਲਡਰ ਆ, ਉਹਦੀ ਸਿਲੈਕਸ਼ਨ ਹੋ ਚੁੱਕੀ ਆ। ਕਾਕਾ ਜਿਹੜਾ ਉਹ ਛੋਟਾ ਲੜਕਾ, ਉਹਦੀਆਂ ਵੀ ਪ੍ਰਾਪਤੀਆਂ ਐਜੂਕੇਸ਼ਨ ਦੇ ਵਿੱਚ ਬਹੁਤ ਨੇ। ਛੋਟਾ ਬੇਟਾ ਸੁਖਜਿੰਦਰ ਸਿੰਘ, ਇਹਦੇ ਇੱਕ ਕਹਾਵਤ ਆ ਨਾ ਆਪਾਂ ਪੰਜਾਬੀ ਉਹਦਾ ਔਖਾ, ਇਹ ਕਹਿੰਦੇ ਆ ਹਿੰਮਤ ਦੇ ਮਰਦਾ ਮਤ ਦੇ ਖੁਦਾ, ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਹਨਾਂ ਹਿੰਮਤ ਯਾਰ ਬਣਾਈ। ਇਹ ਬੱਚਾ ਸੁਖਜਿੰਦਰ ਸਿੰਘ ਇਹ ਆਪਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ, ਕਿਉਂਕਿ ਹੁਣ ਹਾਲਾਤ ਪੰਜਾਬ 'ਚ ਆਪਾਂ ਬਹੁਤੀ ਲੰਬੀ ਚੌੜੀ ਬਹਿਸ ਦੇ ਵਿੱਚ ਗੱਲਬਾਤ ਦੇ ਵਿੱਚ ਜਾਣਾ ਨਹੀਂ, ਇਹੋ ਜਿਹੇ ਨੇ ਕਿ ਬਾਹਰ ਨੂੰ ਭੱਜਦੇ ਆ ਸਾਡੇ ਬੱਚੇ, ਖਾਸ ਕਰਕੇ ਜਿਹੜੇ ਐਜੂਕੇਟਡ। ਇਹ ਕਹਿੰਦਾ ਮੈਂ ਚਾਹੇ ਓਬੈਸੀ ਦੇ ਵਿੱਚ ਮੈਨੂੰ ਕੋਈ ਰੋਕੇ ਵੀ, ਮੈਂ ਵਿੱਚ ਜਾ ਲੱਗਦਾ, ਮੈਂ ਆਪਦਾ ਪੱਖ ਪੇਸ਼ ਕਰਦਾ। ਇਹੀ ਕਾਰਨ ਹੈ ਕਹਿੰਦਾ ਮੈਂ ਕਾਮਯਾਬ ਹੋਇਆ। ਕਿੰਨੇ ਮੁਲਕਾਂ ਦੇ ਵਿੱਚ ਜਾਇਆ ਆ, ਇਹ ਪਰਮਾਨੈਂਟ ਵੀਜ਼ਾ ਮਿਲਿਆ ਹੋਇਆ, ਉਹ ਇਹਦੀ ਹਿੰਮਤ ਦਾ ਸਦਕਾ, ਇਹਦੇ ਮਾਂ ਪਿਓ ਦੀ ਜਿਹੜੀ ਗਾਈਡੈਂਸ ਮਿਲਣੀ ਆ ਉਹਦਾ ਸਦਕਾ। ਆਪਾਂ ਬਹੁਤਾ ਸੋਚਦੇ ਨਹੀਂ ਜਿਹੜੀ ਸਿਹਤ ਸਾਨੂੰ ਇੰਨੀ ਟੈਲੀਕੇਸੀ ਦੇ ਵਿੱਚ ਮਿਲਦੀ ਆ, ਇੰਨੀ ਬਰੀਕੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ ਆ, ਉਹ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਬੈਠਦੀ ਆ। ਬੇਸ਼ੱਕ ਉਹ ਸਾਨੂੰ ਦੇਖਦੀ ਨਹੀਂ ਹੈਗੀ, ਉਹ ਜਿਹੜਾ ਸਾਨੂੰ ਉਤਸ਼ਾਹ ਮਿਲਦਾ, ਜਿਹੜਾ ਸਾਡਾ ਕੰਫੀਡੈਂਸ ਸਾਡੇ ਲਈ ਕ੍ਰੀਏਟ ਹੁੰਦਾ ਜਾਂ ਮਜ਼ਬੂਤ ਹੁੰਦਾ, ਮਨੋਬਲ ਮਜ਼ਬੂਤ ਹੁੰਦਾ, ਉਹ ਸਾਨੂੰ ਲਾਜ਼ਮੀ ਤੌਰ 'ਤੇ ਕਿਸੇ ਨਾ ਕਿਸੇ ਮੰਜ਼ਿਲ 'ਤੇ ਜ਼ਰੂਰ ਲੈ ਕੇ ਜਾਂਦਾ। ਮੈਂ ਕਹਿੰਦਾ ਬਈ 100 ਦੇ ਵਿੱਚੋਂ ਅੱਜ ਉਹ 98% ਉਹ ਬਚਾਏਗਾ ਪ੍ਰਗਟ ਸਿੰਘ ਭਾਰ ਬੈਠਾ, ਇਹ ਵੀ ਸੁਖਜਿੰਦਰ ਦੀ ਤੇ ਜ਼ਿੰਦਗੀ ਦੇ ਵਿੱਚ ਕਾਮਯਾਬ। ਇੱਕ ਖਾਸ ਕੈਟਾਗਰੀ ਦੇ ਬੰਦੇ ਹੁੰਦੇ ਆ, ਉਹਨਾਂ ਦੀ ਜਿਹੜੀ ਕਮਾਈ ਆ ਉਹਨੂੰ ਅਸੀਂ ਥੋੜ੍ਹਾ ਜਿਹਾ ਹੋਰ ਢੰਗ ਨਾਲ ਦੇਖਦੇ ਹਾਂ।
ਉਹ ਕਹਿੰਦੇ ਆ ਵੀ ਸਾਡੀ ਔਲਾਦ ਵੀ ਇਵੇਂ ਚੱਲੇ ਪਰ ਨਹੀਂ ਚੱਲਦੀ, ਕਿਉਂਕਿ ਜਿਹੜੇ ਬੱਚੇ ਨੇ ਨਿਆਣੀ ਉਹਨੇ ਐਫਰਟਸ ਕੀਤੇ ਨੇ, ਕੋਸ਼ਿਸ਼ਾਂ ਕੀਤੀਆਂ ਨੇ, ਗੁਰਦੂਰ ਸਿੰਘ ਨੂੰ ਵੀ ਪਤਾ ਇਹ ਵੀ ਗਾਈਡ ਕਰਦਾ ਰਿਹਾ, ਖੇਤੀ ਦੇ ਵਿੱਚ ਦੋਨੇ ਭਰਾ ਨੇ ਸੁਖਜਿੰਦਰ ਅਤੇ ਪ੍ਰਗਟ ਲੱਗੇ ਰਹੇ ਨੇ, ਇਹਨਾਂ ਨੂੰ ਜਿਹੜੀ ਸੇਧ ਮਿਲੀ ਆ ਪਰਿਵਾਰ ਵੱਲੋਂ ਉਸ ਬੀਬੀ ਵੱਲੋਂ ਸਰਬੰਤ ਕੌਰ ਵੱਲੋਂ ਉਹ ਵਾਕਈ ਬਹੁਤ ਕੀਮਤੀ ਆ, ਉਹਦੀ ਬਦੌਲਤ ਅੱਜ ਇਹ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਅੱਗੇ ਇਹਨਾਂ ਦੀਆਂ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ ਉਹ ਵੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹੀ ਗਾਈਡੈਂਸ ਉਹੀ ਅਗਵਾਈ ਕਬੂਲ ਕਰ ਰਹੀਆਂ ਨੇ, ਕਾਮਯਾਬੀ ਨੂੰ ਤੰਦਰੁਸਤੀ ਨੂੰ ਵੀ ਸਮੁੱਚੇ ਨਗਰ ਦਾ ਨਾਂ ਉੱਚਾ ਹੁੰਦਾ, ਇਹੋ ਜਿਹੇ ਬੱਚਿਆਂ ਨੂੰ ਦੇਖ ਕੇ ਖੁਸ਼ੀ ਹੁੰਦੀ ਆ। ਬਹੁਤ ਸ਼ਖਸੀਅਤਾਂ ਨੇ ਪਿੰਡ ਦੇ ਵਿੱਚ ਇਹੋ ਜਿਹੀਆਂ, ਪਰ ਗੱਲ ਇੱਥੇ ਹੋ ਗਈ ਇਹਨਾਂ ਦੀ ਉਹ ਕਰਨੀ ਬਣਦੀ ਆ। ਇੱਕ ਆਪਾਂ ਦੇਖਦੇ ਹਾਂ ਅਖੀਰ ਦੇ ਵਿੱਚ ਨਾ ਜਦੋਂ ਆਏ ਸਟੇਜ ਦੇ ਉੱਤੇ 80 ਸਾਲ ਤੋਂ ਉੱਪਰ ਅਵਸਥਾ ਆ ਜਾਵੇ, ਉਮਰ ਹੋ ਜਾਵੇ 70 ਸਾਲ ਤੋਂ 75 ਸਾਲ ਤੋਂ, ਤਾਂ ਉਹ ਜਿਹੜੀਆਂ ਇਨਸਾਨ ਦੀਆਂ ਸੈਂਸਟਿਵਿਟੀਜ਼ ਨੇ ਆਪਾਂ ਕਹਿੰਦੇ ਹਾਂ ਬਹੁਤ ਇਹ ਸੈਂਸਟਿਵ ਹੋ ਗਿਆ, ਮਾੜੀ ਜਿਹੀ ਗੱਲ ਨੂੰ ਵੀ ਉਹ ਸਹਿਣ ਨਹੀਂ ਕਰਦਾ ਹੈਗਾ, ਉਹਦੀ ਸਹਿਣਸ਼ੀਲਤਾ ਘੱਟ ਜਾਂਦੀ ਆ, ਸੰਵੇਦਨਸ਼ੀਲਤਾ ਵੱਧ ਜਾਂਦੀ ਆ। ਉਸ ਵੇਲੇ ਉਹਦੀ ਸਿਹਤ 'ਤੇ ਉਹਦਾ ਬੜਾ ਮਾੜਾ ਅਸਰ ਪੈਂਦਾ। ਜੇ ਉਹਨੂੰ ਆਪਾਂ ਖੁਸ਼ੀ ਦੀਆਂ ਗੱਲਾਂ ਕਰੀਏ, ਉਹਦੇ ਕੋਲ ਬੈਠ ਕੇ ਦੁੱਖ ਸੁੱਖ ਜਾਂ ਹੋਰ ਗੱਲਾਂ ਸਾਂਝੀਆਂ ਕਰੇ, ਉਹਦਾ ਉਹਦਾ ਜਿਹੜਾ ਪਰੇਸ਼ਾਨੀ ਆ ਜਾਂ ਕੋਈ ਦੁੱਖ ਤਕਲੀਫ ਆ ਸਰੀਰਕ ਤੌਰ 'ਤੇ ਉਹ ਦੂਰ ਹੋ ਜਾਂਦੀ ਆ। ਅੱਜ ਜਦੋਂ ਬੀਬੀ ਸਤਵੰਤ ਕੌਰ 80 ਸਾਲਾਂ ਦੇ ਨੇੜੇ ਹੋ ਕੇ ਇਸ ਸੰਸਾਰ ਤੋਂ ਅਲਵਿਦਾ ਕਹੀ, ਤਾਂ ਇੱਥੋਂ ਲੱਗਦਾ ਵੀ ਉਹ ਪਰੇਸ਼ਾਨ ਨਹੀਂ ਸੀ, ਉਹਦੀਆਂ ਖੁਸ਼ੀਆਂ ਦੇ ਵਿੱਚ ਵਾਧਾ ਕਰਕੇ ਇਹਦਾ ਸੁਖਜਿੰਦਰ ਦਾ ਸੁਭਾਅ ਇੰਨਾ ਮਿੱਠਾ, ਹਰੇਕ ਬੰਦੇ ਨੂੰ ਇਹ ਇੰਨੀ ਨਿਵਰਤਾ ਨਾਲ ਮਿਲਦਾ, ਇਹ ਵੀ ਗਾਈਡੈਂਸ ਉੱਥੋਂ ਹੀ ਮਿਲੀ ਸੀ। ਅੱਜ ਉਹ 80 ਸਾਲ ਦੀ ਮੈਕਸੀਮਮ ਉਮਰ ਭੁਗਤ ਕੇ ਜਿਹੜਾ ਗਈ ਆ, ਉਹ ਬੱਚਿਆਂ ਦੀ ਦੌਲਤ ਆ, ਦੋਨਾਂ ਧਿਰਾਂ ਦੀ ਕੋਪਰੇਸ਼ਨ ਦੇ ਨਾਲ ਚੱਲਦਾ ਚੱਲਦਾ, ਜਦੋਂ ਉਹ ਬਾਹਰ ਆਉਂਦਾ ਲੰਡਨ ਤੋਂ ਇੰਗਲੈਂਡ ਤੋਂ, ਤਾਂ ਉਹਦਾ ਵੀ ਇਹੀ ਹੁੰਦੀ ਆ, ਹਰੇਕ ਨੂੰ ਪਿੰਡ ਦੇ ਵਿੱਚ ਗੇੜਾ ਕੱਢ ਕੇ ਇਕੱਲੇ ਇਕੱਲੇ ਨੂੰ ਮਿਲਦਾ, ਬੜੀ ਹਲੀਮੀ ਇਹ ਨਾਲ। ਕਈ ਫਿਕਰਤ ਹੁੰਦੀ ਆ ਆਮ ਸਮਾਜ ਦੇ ਵਿੱਚ, ਆਪਣੇ ਵੀ ਹੈਗੀ ਆ, 90-95% ਲੋਕ ਇਹੋ ਜਿਹੇ ਨੇ ਦੂਏ ਨੂੰ ਡੋਮੀਨੇਟ ਕਰਦੇ ਨੇ ਆਪਣੇ ਆਪ ਨੂੰ ਉੱਚਾ ਸ਼ਾਈਨ ਕਰਾਉਣ ਵਾਸਤੇ, ਕਰਨ ਵਾਸਤੇ, ਅਗਲੇ ਦੀ ਚੁਗਲਿਆ ਚੁਗਲੀ ਨਿੰਦਿਆ ਕਰਨੀ ਆ ਜਾਂ ਉਹਨੂੰ ਘਟੀਆ ਸ਼ੋਅ ਕਰਨਾ, ਇਹ ਬੜੀ ਆਦਤ ਮਾੜੀ ਹੁੰਦੀ ਹੈ। ਦੋਨੇ ਭਰਾਵਾਂ ਦੇ ਵਿੱਚ ਇਹਨਾਂ ਨੇ ਕਦੇ ਕਿਸੇ ਦਾ ਉੱਚੀ ਨੀਵੀਂ ਗੱਲ ਨਹੀਂ ਮੈਂ ਸੁਣੀ ਹੈਗੀ, ਕਿਸੇ ਨੇ ਵੀ ਨਹੀਂ ਸੁਣੀ ਹੈਗੀ, ਇਹ ਅਕਾਲ ਪੁਰਖ ਦੀ ਇੱਕ ਅਪਾਰ ਕਿਰਪਾ, ਇਹਦਾ ਕੋਈ ਮੁੱਲ ਨਹੀਂ ਹੈਗਾ। ਅੱਜ ਆਹ AC ਚਾਲੂ ਹੋਏ, 2 AC ਪਰਿਵਾਰ ਵੱਲੋਂ ਲਵਾਏ ਗਏ ਨੇ, 2 ਪਹਿਲਾਂ ਕਿਸੇ ਦਾਨੀ ਸੱਜਣ ਨੇ ਲਵਾਏ ਨੇ, ਇਹਨਾਂ ਵਿੱਚ ਕੋਈ ਹੋਮੇ ਨਹੀਂ ਹੈ। ਇਹਨਾਂ ਦੀ ਇਹ ਦਿਲੀ ਇੱਛਾ ਸੀ ਕਿ ਮਾਤਾ ਦੇ ਭੋਗ ਦੇ ਉੱਤੇ ਇਹ ਦੋਨੇ AC ਚਾਲੂ ਹੋ ਗਏ, ਆ ਚਾਲੂ ਹੋ ਗਏ। ਉਹੀ ਗੱਲ ਆ ਗਈ ਜਿਹੜੀ ਪਹਿਲਾਂ ਕੀਤੀ ਆ, ਉਹ ਇਨਸਾਨ ਕਾਮਯਾਬ ਆ ਜਿਹੜਾ ਆਪਦੀ ਆ ਉਹਦੇ ਮਦਦ ਆਪ ਕਰਦਾ, ਪਰਮਾਤਮਾ ਉਹਦੇ ਨਾਲ ਖੜਦਾ, ਉਹਦੀ ਮਦਦ ਕਰਦਾ। ਇਸ ਕਰਕੇ ਅੱਜ ਮੈਂ ਆਪ ਦੇ ਵੱਲੋਂ, ਸਮੁੱਚੇ ਨਗਰ ਵੱਲੋਂ ਉਸ ਬੀਬੀ ਦੀ ਵਿਛੜੀ ਆਤਮਾ ਨੂੰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਚਰਨਾਂ 'ਚ ਨਿਵਾਸ ਬਖਸ਼ੇ। ਸਮੁੱਚੀ ਸੰਗਤ ਦਾ ਬਹੁਤ ਧੰਨਵਾਦ। ਇੱਕ ਹੋਰ ਪਰੰਪਰਾ ਤੋਰੀ ਆ ਉਹਨੇ, ਵੈਸੇ ਗੁਰੂ ਸਾਹਿਬ ਗੁਰੂ ਘਰ ਦੇ ਵਿੱਚ ਘਾਟ ਕਿਸੇ ਚੀਜ਼ ਦੀ ਨਹੀਂ ਹੁੰਦੀ ਹੈਗੀ। ਉਹ ਕਹਿੰਦਾ ਵੀ ਮੈਂ, ਮੇਰੀ ਦਿਲੀ ਇੱਛਾ ਸੀਗੀ ਮੇਰੇ ਦਿਮਾਗ ਦੀ ਕਿ ਜਦੋਂ ਵੀ ਕੋਈ ਖੁਸ਼ੀ ਗਮੀ ਦਾ ਸਮਾਗਮ ਹੁੰਦਾ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਉਸ ਸਮਾਗਮ ਦੇ ਵਿੱਚ ਅੱਜ ਕੱਲ੍ਹ ਜਿਵੇਂ ਖਾਸ ਕਰਕੇ ਗਰਮੀ ਦੇ ਦਿਨਾਂ ਦੇ ਵਿੱਚ ਇਹਨਾਂ ਦੀ ਲੋੜ ਪੈਂਦੀ ਆ, ਇਹਨਾਂ ਦੀ ਕੰਜ਼ਮਪਸ਼ਨ ਬਹੁਤ ਆ ਏਸੀਆਂ ਦੀ, ਪੱਖਿਆਂ ਦੀ। ਕਹਿੰਦਾ ਉਹ ਜਿਹੜਾ ਮਕਾਨ, ਸੋਰੀ, ਜਿਹੜਾ ਸਮਾਗਮ ਜਿਹਦੇ ਵਾਸਤੇ ਹੋ ਰਿਹਾ ਪਰਿਵਾਰ ਵੱਲੋਂ, ਉਹਦੀ ਬਿੱਲ ਦੀ ਪੇਮੈਂਟ ਵੀ ਹੋਈ ਕਰੋ। ਉਹਨੇ ਪਹਿਲਾਂ ਹੀ 1100-1200 ਰੁਪਏ, ਪਤਾ ਨਹੀਂ ਮੈਨੂੰ ਕਿੰਨਾ ਕੁ ਜਿੰਨਾ ਅਪਰੋਕਸੀਮੇਟਲੀ ਉਹ ਪਰਚੀ ਪਹਿਲਾਂ ਹੀ ਕਟਾ, ਇਹ ਉਹਦੇ ਅਨੁਸਾਰ ਵਧੀਆ ਰਵਾਇਤ ਉਹਨੇ ਤੋੜੀ ਆ। ਜਿਵੇਂ ਕਮਿਊਨਿਟੀ ਸੈਂਟਰ ਦੀ ਸਫਾਈ ਵਾਸਤੇ 500-700 ਰੁਪਇਆ, ਸ਼ਾਇਦ 1000 ਰੁਪਇਆ ਉਹ ਰੱਖਿਆ ਜਾਂਦਾ, ਇਹ ਇੱਕ ਸਾਨੂੰ ਸੁਝਾਅ ਆ। ਇਹ ਅੱਗੇ ਤੋਂ ਵੀ ਮੈਂ ਇਹੀ ਬੇਨਤੀ ਕਰਦਾ ਵੀ ਨਗਰਾਂ ਵਾਸੀ ਸਹਿਯੋਗ ਦੇਣ, ਅਤੇ ਅਖੀਰ ਦੇ ਵਿੱਚ ਮੈਂ ਸਮੁੱਚੀ ਸੰਗਤ ਦਾ ਪਰਿਵਾਰ ਵੱਲੋਂ
नगर निवासियों वालों बारे आए हुए परिवार के स्नेहियों का शुभ चिंतकों का बहुत बहुत धन्यवाद करना इस दुख की घड़ी के जिन्होंने हाजरी दवाई आके परिवार का दुख साझा किया। मैं सारे का धन्यवाद करना बेनती करना अखीर जिन्हें लंगर नहीं छकिया कम्यूनिटी सेंटर के इंतजाम जरूर लंगर छक के जा और बाकी परिवार के बलो वो बीबी की याद के कुछ भेटा की गई है। इन्ना एक तो बीबी दिया बेटिया वालों दोनों वालों मनजिंदर कौर यूनाइटेड किंगडम के इंग्लैंड कुलविंदर कौर यूएसए अमेरिका उन्होंने दोनों वालों आ एक एसी की जी है सेवा वो उन्होंने पोतिया पोतिया वालों आ मतलब प्रगट सिंह के बच्चे वालों सुखजिंदर सिंह के बच्चे बड़ी परमात्मा ने अपार कृपा की इस तो बिना 51,000 रुपया जरमेल सिंह वालों समूह परिवार वालों ये छके जाना लोड़ अनुसार वाहगुरू जी का खालसा वाहगुरू जी प्रशाद सारी संगत को गेट ही मिलेगा। चार भी बाहर रुपया जरूर छके जाने लोड़ के अनुसार सारी संगत का एक मेरी फेर धन्यवाद वाहगुरू जी का खालसा वाहगुरू जी की फतह।